मरियम दे नाल जुल्म क्यों होया? जुल्म होया वा बेटा, बच्चिया जुल्म होया वा, मैं तेनों दसदा वा भी जुल्म किस तरह होया वा ते क्यों कीता गया वा, ठीक है ना। कल वीडियो कप लोड़ी है जी, टाइटल गलत लगते हैं, और टाइटल जो लगा ना तेन मैं दसदा मेरा पुत भी टाइटल क्यों लाया सी, और बेटी मरियम दा जुल्म क्यों होया। बिस्मिल्लाहिर्रहमानिर्रहीम, अस्सलाम वालेकुम इका दिन मेरे भैन भरा ठीक होण गए सी, दोबारा शुरू कर दी। शुरू करने से पहले छोटी सी अर्जा, जिस पर भाने माहा बिलज ब्लॉग सब्सक्राइब नहीं किया सब्सक्राइब कर लेन, बेल दा बटन लाजम प्रेस कर के आने वाली हर वीडियो भरा भरावा तक बर वक्त पहुंचदी। हां जी जी बिल्कुल, भैन भरावा तक पहुंचनी चाहिए है, भैन भरा सारा देखते ने सानू प्यार करते ने, एक साडी फैमिली है, फैमिली दा हिस्सा। अच्छा जी, कबल वीडियो एक अपलोड हुई है तकरीबन 2-3 बजे, देखी मेरे भैन भाइयों ने, जिंद इतराजात आया वा कि टाइटल मरियम नाँ के करके लिखे जाते और कभी लिखे जाते हो व्यूजा की खातर या जिस तरह भी यानी कि इन्होंने मेरे पर इस चीज़ का अटैक किया, ठीक है ना। बाकी बेटा गल ये कि ना मैं थोड़े तो हिट हाँ, मेरी ना कोई किसी किस्म की नाराजगी, जो भी होएगा मैं अपने सिर पर वजन चकांगा, तो को नहीं। अल्लाह पाक तुम खुश रखे, अल्लाह पाक तुम घर भाग लावे, साड़ी यही दुआ। बाकी जरा ज्यादती जुलम की गल हुई है उधरले पासे आ जा, उधर भी चलते हैं, वह भी तुम दसदा वे मरियम नाल ज्यादती हुई अगे नहीं हुई है, ठीक है ना। बाकी सानू पता, साढ़े दिल में पता कि साडा दिल उस वक्त तो बाद किस तरह रोंदा वा, रो रहा वा, सानू पता सीगा जिदों असी भगताई छड्डी, इलाज भी नहीं कि हुण असी अखां दे विच सोने दईए ते रोईए, लेकिन दिल रोंदा रोंदा वे, ठीक है, वो सानू पता। ते बाकी बाकी भाई जुल्फकार ने भी कल मदद करते रहे, भाई जुल्फकार तुसी बड़े आ, बड़े दा असी इहतराम करदे आ और करन जाणदे आ, मैं सलूट पेश करदा भाई, बाकी हाथ नहीं माजरत नहीं, क्योंकि तुसी बड़े जे मैं छोटा हाँ, ठीक है। बाकी तुसी वीडियो वेखी थंबनेल दे बारे गलबात जिहड़ी कीती आ, लेकिन भाई तुसानू भी रिक्वेस्ट यही है कि भाई वीडियो तुसी वेख लैंदे ते फिर मैनू इतराज़ करदे ने, लेकिन चलो खैर तुसी नहीं वेखी, लेकिन उस तो बाद तुहानू मैं कॉल कीती, कॉल करन तो बाद तुहाडी मेरी गलबात हुई, मैं गलबात कीती, भाई ने दस्या भाई जुल्फकार तुहानू कॉल हुई मेरी, मेरी वीडियो वेखदे पए होणे आ, ते अल्लाह पाक तुहानू खुश रखे, मौला पंच तरफा खैर करे, मेरे मालक ने करमनवाजी की थोड़े ते भी और साढ़े ते भी और करेगा इंशाला। तो मालक खैर करी, मैं कॉल की जिस टाइम तुम बाजार से कोई चीज़ खरीदार करते, फिर गलबात अपनी हुई, तुम दस्या गया तुम क्या जी, मैं टाइटल का पता लगे अचानक असी उपर आए, लेकिन मैं तुम्हें कल भी वाजा किया भी भाई तुम वीडियो वेख लो, वीडियो के कोई किसी किस्म की गल कोई बात है, मैं इस चीज़ का जुर्मदार हाँ, ठीक है। लेकिन मैं अपनी धी और अपने पुत्र के बारे नहीं ऐसी वैसी गल कोई भी की, लेकिन जी की वो मैं तुम्हें वाजिया करदा वा और मैं दसदा वा अभी जी भी भैन भाई ने मैं शेयर करता वा, अपने उस वीर को भी दसदा वा, बेटे ने भी दसदा वा, ठीक है ना जी। कॉल होंगी रही है, गलबात होंगी है, हो सकता अल्लाह ना करे ऐसी गल की तो नहीं, जे कोई नजाने नजाने को निकले तो भाई कर के भी महात्मा के मदद कर दो, साडा हक तुहाडे के मदद करना, बड़े हैं और बड़िया की इज्जत करना चाहिए और करते पे हैं, ठीक है जी। तुम नहीं मैं हाथ बदलूंगा तो मदद करा, फिर तुम क्या जी मैं रोटी की नियाज कर रहा, मालक खैर करे रोटी खाधी है, रोटी खाने बाद मैं वीडियो वेख के तुम कॉल जरूर करा, रीजन कोई ऐसी गल हैगी नहीं हैगी, तो मैं है बिल्कुल तुम करो यार, हो सकता मेरे कोई गलती मिसटेक हो गई हो मैं उस चीज़ की अपने जरा सजा लैन तैयार हाँ, ठीक है ना जी। लेकिन उस तो बाद कॉल नहीं की, इंतजार की कर मैं तुम कॉल की, तुसी मेरी कॉल नहीं चक्की और मसरूफ कर दी, ठीक है। जिस वजह तो फिर मैं सोचा कि चलो मैं एक वीडियो के जरिए भाई जुल्फकार और मेरी बेटी अरसलान बेटा इन्होंने बेगा पहचा देना, भैन भाइयों ने भी पता लग जाए, क्यों कल वीडियो चढ़ी उन्होंने भी भैन भाई देखने वाले क्या होना कि पता नहीं अकबर भाई इदा क्यों करता क्यों जी, लेकिन असी धी के हक च और पुत्र के हक च कल भी खुश सी अज भी खुश, बाकी जी अग अंदर बल चुकी है बलती पई है, ਜਿਹੜਾ ਅੰਦਰ ਦਿਲ ਦਰੋਂਦਾ ਵਾ ਉਹ ਸਾਨੂੰ ਪਤਾ ਜੇ ਮੇਰੇ ਮਾਲਕ ਦੀ ਜ਼ਾਤ ਨੂੰ ਪਤਾ, ਠੀਕ ਹੈ ਨਾ, ਤਾਂ ਅਸੀਂ ਤੀ ਨੂੰ ਕੱਢਾ ਉਹ ਸਾਨੂੰ ਪਤਾ, ਠੀਕ ਹੈ ਨਾ। ਤੇ ਬਾਕੀ ਬਈ ਜ਼ੁਲਫਕਾਰ ਗੱਲ ਹੈ ਕਿ ਤੁਹਾਨੂੰ ਕਿਸੇ ਗੱਲ ਦੀ ਨਹੀਂ ਪਤਾ, ਅਸਲਾਨ ਬੇਟਾ ਤੁਹਾਨੂੰ ਪਤਾ ਵੇ ਇਹ ਚੀਜ਼ ਦਾ, ਹੁਣ ਮੇਰੀ ਗੱਲ ਨਾਲ ਗੱਲ ਸੁਣ ਲਿਆ ਜੇ ਕਿ ਜਿਸ ਟਾਈਮ ਸ਼ਾਦੀ ਤੇ ਗਏ ਆ ਆਪਾਂ ਇਕੱਠੇ ਗਏ ਆ, ਠੀਕ ਆ, ਉੱਥੇ ਮੈਂ ਅੱਗੇ ਵੀ ਵੀਡੀਓ ਅਪਲੋਡ ਕੀਤੀ ਸੀ, ਅੱਜ ਮੈਂ ਵਾਜ਼ਿਆ ਫਿਰ ਦੱਸਦਾ, ਸ਼ਾਇਦ ਬਈ ਜ਼ੁਲਫਕਾਰ ਨੂੰ ਨਹੀਂ ਸੀ ਪਤਾ, ਉਹਨੂੰ ਵੀ ਪਤਾ ਲੱਗ ਜਾਵੇ।
ਤੁਸੀਂ ਪਹਿਲਾਂ ਨਮਾਜ਼ ਪੜ੍ਹਨ ਵੀ ਗਏ ਉੱਥੇ ਜਦੋਂ ਕਿਹਾ ਤੁਸੀਂ ਨਮਾਜ਼ ਪੜ੍ਹਨ ਚਲੇ ਗਏ ਆ ਫੋਨ ਜਿਸ ਟਾਈਮ ਆਪਾਂ ਕਾਰ 'ਚ ਗਏ ਸੀ ਤੈਨੂੰ ਪਤਾ ਉੱਥੇ ਬ੍ਰੇਕ ਲਾਈ ਸੀ ਕਾਲ ਮੈਂ ਸੁਣੀ ਸੀ ਇੱਕ ਕਿ ਮੈਨੂੰ ਫੋਨ ਆਇਆ ਸੀ ਠੀਕ ਹੈ ਨਾ ਉਹ ਫੋਨ ਤੋਂ ਬਾਅਦ ਤੁਸੀਂ ਨਮਾਜ਼ ਪੜ੍ਹਨ ਗਏ ਮੈਂ ਫਿਰ ਕਾਲ ਮੈਨੂੰ ਆ ਗਈ ਜਿੰਦੀ ਵਜ੍ਹਾ ਤੋਂ ਆ ਕੇ ਉਹਨਾਂ ਨੇ ਅਟੈਕ ਕੀਤਾ ਕਾਲ ਕਰਨ ਵਾਲਿਆਂ ਨੇ ਆਸਫ ਨੇ ਵੀ ਇਹ ਇੱਥੇ ਕਿਉਂ ਗਿਆ ਠੀਕ ਆ ਲੇਕਿਨ ਮੈਂ ਕਿਹਾ ਯਾਰ ਉਹ ਗਿਆ ਵਾ ਮੇਰੀ ਧੀ ਆ ਮੇਰਾ ਪੁੱਤਰ ਆ ਜਵਾਈ ਜੋ ਆ ਗਿਆ ਧੀ ਦੇ ਮਗਰ ਉਹਨੇ ਆਉਣਾ ਹੀ ਆਉਣਾ ਸੀ ਉਹ ਬੱਚੇ ਕੋ ਫੈਮਿਲੀ ਆ ਉਹ ਲਹਿਦਾ ਫੈਮਿਲੀ ਆ ਠੀਕ ਆ ਉਹਦੀ ਮੇਰੀ ਜੋ ਵੀ ਗੱਲਬਾਤ ਜ਼ਰੀਆ ਚੱਲੀ ਉਸ ਤੋਂ ਬਾਅਦ ਉਹਦੇ ਅੱਗੇ ਮੈਂ ਜੋ ਵਾਸਤੇ ਉਹ ਤਰਲੇ ਕਹਿਣੇ ਪਾਏ ਲੇਕਿਨ ਉਹਦੀ ਸੋਚ ਨੇ ਉਸ ਟਾਈਮ ਨਹੀਂ ਕੰਮ ਕੀਤਾ ਲੇਕਿਨ ਉਸ ਟਾਈਮ ਫਿਰ ਮੇਰੇ ਵੀ ਸੋਚ ਨੇ ਐਸਾ ਕੰਮ ਨਹੀਂ ਕੀਤਾ ਕਿ ਕੀ ਹੋ ਰਿਹਾ ਲੇਕਿਨ ਜਿਸ ਵਜ੍ਹਾ ਤੋਂ ਫਿਰ ਤੂੰ ਨਮਾਜ਼ ਪੜ੍ਹ ਕੇ ਆਇਆ ਵਾਂ ਮੈਂ ਤੈਨੂੰ ਆਣ ਕੇ ਤੇਰੇ ਆਉਣ ਤੋਂ ਪਹਿਲੇ ਮੈਂ ਮਰੀਆਂ ਬੇਟੀ ਨੂੰ ਗੱਲ ਵੀ ਦੱਸੀ ਮਰੀਆਂ ਬੇਟੀ ਨੂੰ ਜਾਂ ਬੇਟਾ ਆ ਗੱਲਬਾਤ ਧੀਏ ਅਤੇ ਯਾਨੀ ਕਿ ਆਪਾਂ ਫਿਰ ਹੁਣ ਮੈਂ ਫਿਰ ਤੁਸੀਂ ਨਾ ਇਹ ਨਹੀਂ ਕਿ ਮੈਂ ਇਕੱਲੇ ਨੂੰ ਜੇ ਮੇਰਾ ਪੁੱਤ ਜਾਏਗਾ ਤਾਂ ਮੇਰੀ ਧੀ ਵੀ ਨਾਲ ਜਾਏਗੀ ਠੀਕ ਆ ਲੇਕਿਨ ਜਦੋਂ ਕਾਲ ਕੀਤੀ ਕਾਲ ਤੋਂ ਬਾਅਦ ਮੈਂ ਉਹਨਾਂ ਨੂੰ ਬਥੇਰਾ ਤਰਲਾ ਵਾਸਤਾ ਕੀਤਾ ਉਹਨਾਂ ਨੇ ਇਸ ਗੱਲ ਦੇ ਨਹੀਂ ਸੋਚਿਆ ਸਮਝਿਆ ਨਹੀਂ ਜੀ ਉਹਨਾਂ ਨੇ ਇਹੀ ਜਿਹਾ ਲੇਕਿਨ ਉਹਨਾਂ ਨੇ ਕਿਹਾ ਜੀ ਅੱਛਾ ਦੇਖਾਂਗੇ ਤੁਹਾਨੂੰ ਇਸ ਚੀਜ਼ ਦਾ ਪਤਾ ਸ਼ਾਦੀ ਦੇ ਉੱਤੇ ਸਾਰਾ ਕੰਟਰੋਲ ਜਿਹੜਾ ਵਾ ਉਹ ਹਾਂਜੀ ਅਤਵਾਦ ਸੀਗਾ ਸਾਰਾ ਕੁਛ ਲਿਹਾਜ਼ਾ ਮੈਂ ਫਿਰ ਉਹਨੂੰ ਹਰ ਚੀਜ਼ ਅੱਗੇ ਵਾਅਦਾ ਕੀਤੀ ਮੈਂ ਅੱਗੇ ਵੀਡੀਓ ਪਾਈ ਵਾਅਦਾ ਕੀਤੀ ਕਿ ਯਾਰ ਇਹ ਨਾ ਹੋਵੇ ਕੱਲ੍ਹ ਜਾ ਕੇ ਵੀਡੀਓ ਪਾਉਂ ਫਿਰ ਤੁਸੀਂ ਤਿਆਰ ਕਰੋ ਕੰਮ ਵੱਧ ਜਾ ਲੇਕਿਨ ਮੈਂ ਚੀਜ਼ਾਂ ਨਹੀਂ ਚਾਹੁੰਦਾ ਸੋਸ਼ਲ ਮੀਡੀਆ 'ਤੇ ਲੇਕਿਨ ਉਹਨਾਂ ਨੇ ਇਹ ਗੱਲ ਅੱਗੋਂ ਮੈਨੂੰ ਜਵਾਬ ਨਹੀਂ ਦਿੱਤਾ ਕਿ ਮੈਨੂੰ ਉਹਦੀ ਵੀਡੀਓ ਦੀ ਕੋਈ ਟੈਨਸ਼ਨ ਨਹੀਂ ਹੈਗੀ ਠੀਕ ਹੈ ਲੇਕਿਨ ਮਰੀਅਮ ਨਾ ਉਹਦੀ ਗੱਲ ਤੋਂ ਬਾਅਦ ਮੈਨੂੰ ਫੌਰਨ ਭਾਈ ਇਸ ਗੱਲ ਦਾ ਵੀ ਫੋਨ ਆ ਜਾਂਦਾ ਕਿ ਬਾਈ ਮੈਨੂੰ ਫੋਨ ਦੇਰ ਤੋਂ ਕੱਟਿਆ ਜਦੋਂ ਫਿਰ ਉਹਨੂੰ ਕਿਤੇ ਫੋਨ ਕਰਦਾ ਭਾਈ ਨੂੰ ਆ ਸਭ ਨੇ ਕਿ ਬਾਈ ਇਹ ਮਸਲਾ ਮਸਾਇਲ ਹੈ ਗੱਲ ਤੇ ਆ ਬਾਤ ਆ ਤੇ ਅਸੀਂ ਉੱਥੇ ਨਹੀਂ ਆਉਣਾ ਉਹਨਾਂ ਦੇ ਤਾਂ ਜਵਾਬ ਵੀ ਕਿ ਅਸੀਂ ਨਹੀਂ ਉੱਥੇ ਆ ਸਕਦੇ ਬਰਾਦਰੀ ਆਈ ਪੂਰਾ ਮੇਰੇ ਰਿਸ਼ਤੇਦਾਰ ਉੱਥੇ ਇਕੱਠੇ ਹੋਏ ਸੀ ਠੀਕ ਹੈ ਨਾ ਐਂ ਟਾਈਮ ਤੇ ਕੋਈ ਮਿੰਟ ਘੰਟੇ ਦਾ ਹਿਸਾਬ ਜਾਂ ਕੋਈ ਦਿਹਾੜੀ ਦਾ ਹੁੰਦਾ ਤੇ ਮੈਂ ਸ਼ਾਇਦ ਉਸ ਚੀਜ਼ ਨੂੰ ਕੰਟਰੋਲ ਕਰਦਾ ਲੇਕਿਨ ਉੱਧਰ ਬੇਬਾਸੀ ਲੇਕਿਨ ਉੱਥੇ ਤੇ ਭਾਈ ਦੀ ਗੱਲ ਮੰਨਦੇ ਹਾਂ ਲੇਕਿਨ ਭਾਈ ਦੀ ਸ਼ਾਇਦ ਮੈਂ ਗੱਲ ਨਾ ਮੰਨਦਾ ਭਾਈ ਦੀ ਵਜ੍ਹਾ ਭਾਈ ਅਸਗਰ ਦੀ ਸ਼ਾਇਦ ਮੈਂ ਗੱਲ ਮੋੜ ਹੀ ਦਿੰਦਾ ਵੀ ਚਲੋ ਭਾਈ ਆ ਠੀਕ ਹੈ ਲੇਕਿਨ ਭਾਈ ਜ਼ੁਲਫਕਾਰ ਸਾਡੀ ਉਹ ਭਰਜਾਈ ਆ ਬੜੀ ਆ ਤੁਹਾਡੀ ਉਹ ਸਿਸਟਰ ਆ ਭੈਣ ਆ ਜਿਸ ਟਾਈਮ ਉਹਦਾ ਮੈਂ ਰੋਣਾ ਵੇਖਿਆ ਤੇ ਜੇ ਹਾਲਾਤ ਵੇਖੇ ਕਿ ਉਹ ਵੀ ਉਸ ਟਾਈਮ ਉਹਨਾਂ ਦੇ ਕੋਲ ਕੋਈ ਸ਼ੈ ਨਹੀਂ ਸੀ ਬਿਲਕੁਲ ਖਾਲੀ ਸੀ ਖਾਲੀ ਸੀ ਉਹਨੇ ਕੀ ਕਹਿਣਾ ਮੈਂ ਖੁਦ ਖਾਲੀ ਸੀ ਮੈਂ ਆਪਣੇ ਇੱਕ ਦਿਨ ਪਹਿਲੇ ਮੋਟਰਸਾਈਕਲ ਸੇਲ ਕਰਕੇ ਜਾ ਕੇ ਆਪਣੀ ਸ਼ਾਦੀ ਭੁਗਤਾਈ ਆ ਜਿਹੜੀ ਮੇਰੀ 30,000 ਦੀ ਮੋਟਰਸਾਈਕਲ ਸੀ ਮੈਂ 20,000 ਦੀ ਵੇਚੀ 10,000 ਉਹਨਾਂ ਜਮ੍ਹਾਂ ਕਰਿਆ 10,000 ਲੈ ਕੇ ਚਲਾ ਗਿਆ ਉਹਦੀ ਮੈਂ ਕਿਸ਼ਤ ਦੇ ਰਿਹਾ ਹਾਂ ਠੀਕ ਹੈ 10,000 ਦੇ ਨਾਲ ਮੈਂ ਕੱਪੜੇ ਲਏ ਨਿੱਕੇ ਨਿੱਕੇ ਕਰ ਬਣਾ ਕੇ ਮੈਂ ਸ਼ਾਦੀ ਭੁਗਤਾਈ ਇੰਨੇ ਮਜਬੂਰ ਸੀ ਲੇਕਿਨ ਬਸ ਅਗਲੀ ਗੱਲ ਜਿਹੜੀ ਹੈ ਟੈਨਸ਼ਨ ਆ ਉਹ ਵਧੀਆ ਸੀ ਮਜਬੂਰੀਆਂ ਸੀ ਅਤੇ ਇੱਥੋਂ ਤੱਕ ਪਹੁੰਚਾਤੀਆਂ ਲੇਕਿਨ ਵੱਡੇ ਭਾਈ ਦੀ ਗੱਲ ਨਾ ਮੰਨਦਾ ਵੱਡੇ ਭਾਈ ਜਿਹੜਾ ਵਾ ਜਿਸ ਦਿਨ ਸਾਡੇ ਅੱਬੋ ਅੱਲਾਹ ਤਾਲਾ ਜੰਨਤ ਅਲ ਫਰਦੋਸ ਅੱਲਾਹ ਤਾਲਾ ਮਕਾਮ ਦੇਵੇ ਜੀ ਉਹਨਾਂ ਨੂੰ ਅਤੇ ਜਾਂਦੇ ਨੇ ਇਹ ਬਰਾਦਰੀ ਦਾ ਇੱਕ ਨਿਜ਼ਾਮ ਆ ਭਾਈ ਜ਼ੁਲਫਕਾਰ ਬਰਾਦਰੀ ਦਾ ਇੱਕ ਨਿਜ਼ਾਮ ਤੁਸੀਂ ਬੜੇ ਜੇ ਉਹਨਾਂ ਦੇ ਸਿਰ 'ਤੇ ਇੱਜ਼ਤ ਪੱਗ ਸਾਡੇ ਵਾਲਦੇ ਦੀ ਰੱਖੀ ਗਈ ਸੀਗੀ ਠੀਕ ਹੈ ਮੈਂ ਲਿਹਾਜ਼ਾ ਉਹ ਚੀਜ਼ ਰੱਖਦਿਆਂ ਹੋਇਆਂ ਬੜੇ ਗੌਰ ਨਾਲ ਸੁਣਦੇ ਮੇਰੇ ਜ਼ਿਹਨ ਨੇ ਉਸ ਟਾਈਮ ਇਹੀ ਚੀਜ਼ ਸੋਚੀ ਹੋਰ ਕੁਛ ਨਹੀਂ ਸੋਚਿਆ ਮੈਂ ਉਹਨਾਂ ਨੂੰ ਸੋਚਿਆ ਕਿ ਮੈਂ ਅੱਜ ਆਪਣੇ ਵੱਡਾ ਭਰਾ ਨਹੀਂ ਮੇਰੇ ਪਿਓ ਦੀ ਜਗ੍ਹਾ ਖੜਾ ਵਾ ਇੱਕ ਮੇਰੇ ਪਿਓ ਦਾ ਪੋਤਰਾ ਵਿਆਹ ਹੁੰਦੇ ਆ ਪੋਤਾ ਵਿਆਹ ਉਹਦੀ ਸ਼ਾਦੀ ਜਿਹੜੀ ਆ ਉਹ ਨਿਜ਼ਾਮ ਖਰਾਬ ਹੋ ਰਿਹਾ ਵਾ ਲੇਕਿਨ ਉੱਥੇ ਇਹ ਸੋਚਦੇ ਹੋਇਆ ਪਿਓ ਦੀ ਇੱਜ਼ਤ ਰੱਖਦੇ ਹਾਂ ਵੱਡੇ ਭਾਈ ਦੀ ਇੱਜ਼ਤ ਰੱਖਦੇ ਹਾਂ ਉਹਦੀ ਜਿਹੜੀ ਪੱਗ ਰੱਖੀ ਉਹਦੀ ਲਾਜ ਰੱਖਦਿਆਂ ਹੋਇਆ ਮੈਂ ਫਿਰ ਬਾਜੀ ਦੀ ਜਿਹੜੀ ਭੈਣ ਤੁਹਾਡੀ ਸਲੀਮਾ ਸਾਡੀ ਭਰਜਾਈ ਆ ਉਹਦੇ ਵੱਲ ਵੇਖਦਿਆਂ ਹੁੰਦਾ ਰੋਣਾ ਵੇਖਦਿਆਂ ਹੋਇਆ ਮੈਂ ਇਹ ਚੀਜ਼ ਵੇਖੀ ਕਿ ਨਹੀਂ ਅਕਬਰ ਭਾਈ ਆਪਣੇ ਆਪ 'ਤੇ ਸਾਡਾ ਲੈ ਲਾ ਚਲੋ ਵੱਡਿਆਂ ਦੀ ਇੱਜ਼ਤ ਹੋ ਜਾਏ ਛੋਟੇ ਦੀ ਕੋਈ ਨਹੀਂ ਮੇਰੇ ਨੇ ਨਾ ਮੈਂ ਇਹਨਾਂ ਨਾਲ ਬਾਅਦ 'ਚ ਮਿੰਨਤ ਤਰਲਾ ਕਰ ਲਊਂ ਲੇਕਿਨ ਆਉਣ ਨੂੰ ਮੈਂ ਵੀ ਆ ਸਕਦਾ ਜੇ ਮੈਂ ਆਉਂਦਾ ਅੱਜ ਉਹ ਭਤੀਜਾ ਭਾਈ ਜ਼ੁਲਫਕਾਰ ਮੇਰਾ ਭਤੀਜਾ ਤੁਹਾਡਾ ਭਾਣਜਾ ਵਿਆਹ ਨਹੀਂ ਸੀ ਜਾਣਾ ਠੀਕ ਆ ਉਹ ਨਹੀਂ ਸੀ ਵਿਆਹ ਜਿਹੜਾ ਰੌਲਾ ਬਣ ਗਿਆ ਸੀ ਬਰਾਦਰੀ ਪੂਰੀ ਕੱਟੀ ਪੂਰੀ ਜ਼ਿੰਦਗੀ ਦੀ ਛਿੱਤਰ ਸੀ ਲੇਕਿਨ ਉਹ ਸਾਰਿਆਂ ਨੂੰ ਬਚਾ ਕੇ ਮੈਂ ਆਪਣੇ ਸਿੱਤਰ ਔਰ ਆਪਣੇ ਧੀ ਪੁੱਤ ਨੂੰ ਜਿਹੜਾ ਵਾ ਟੈਨਸ਼ਨ ਦਿੱਤੀ ਉਹਨਾਂ ਨੇ ਜ਼ੁਲਮ ਕੀਤਾ ਮੈਂ ਕਿਉਂਕਿ ਹਰ ਚੀਜ਼ ਮੈਂ ਵੇਖਦੇ ਆ ਮੇਰੇ ਭੈਣ ਭਾਈ ਵੀ ਲੇਕਿਨ ਮੈਂ ਮਜਬੂਰ ਬੇਬਸ ਹੋ ਗਿਆ ਸੀ ਜ਼ਿਆਦਤੀ ਇੰਨੀ ਕੁ ਬੜੀ ਹੋਈ ਲੇਕਿਨ ਹਰ ਚੀਜ਼ ਮੇਰੀ ਵਾਸਤੇ ਬੇਬਸ ਹੋ ਸੀ ਮੈਂ ਉਸ ਟਾਈਮ ਲਚਾਰ ਸੀ ਬੇਬਸ ਸੀ ਮੈਂ ਖੱਬੇ ਸੱਜੇ ਮੇਰਾ ਕੋਈ ਨਹੀਂ ਸੀ ਚੱਲ ਰਿਹਾ ਕੋਈ ਟਾਈਮ ਹੁੰਦਾ ਤਾਂ ਮੈਂ ਚਲਾ ਲੈਂਦਾ ਐਂ ਬਿਲਕੁਲ ਨਾ ਕਹਿੰਦੇ ਨਾ ਪੌੜੀ ਦੇ ਐਂਡ ਦੇ ਨੱਟ ਚੜਾ ਕੇ ਖਿੱਚੀ ਆ ਵੀ ਡੇ ਕਿਤੇ ਦੰਦਾ ਵਾੜ ਮੇਰਾ ਪੁੱਤ ਹੋਇਆ ਉਹ ਵਾਕਿਆ ਉਹ ਵਾਕਿਆ ਤੈਨੂੰ ਪਤਾ ਸਾਰਾ ਪਤਾ ਠੀਕ ਆ ਬਾਕੀ ਸਾਡੇ ਜੇ ਵੀ ਗੱਲ ਆ ਕਿ ਜਿਹੜੀ ਵੱਡੇ ਦੀ ਗੱਲ ਅੱਜ ਕੱਲ੍ਹ ਹੁੰਦੀ ਆ ਜਿਹੜਾ ਵੱਡਾ ਕੋ ਕਰਦਾ ਵਾ ਉਹ ਝੂਠ ਆ ਜਿਹੜਾ ਬੱਚਾ ਕਰਦਾ ਉਹ ਸੱਚ ਕਰਦੇ ਨਹੀਂ ਆ ਨਾ ਜਿਹੜੀ ਹਕੀਕਤ ਆ ਨਾ ਉਹ ਅੱਜ ਕੱਲ੍ਹ ਛੋਟੇ ਦੀ ਜਿਹੜੀ ਉਹ ਸੱਚਾਈ ਆ ਬੜਾ ਝੂਠ ਬੋਲ ਰਿਹਾ ਵਾ ਜੋ ਮਰਜ਼ੀ ਗੱਲ ਲੇਕਿਨ ਵੱਡਾ ਝੂਠਾ ਹੀ ਆ ਛੋਟਾ ਸੱਚਾ ਵਾ ਠੀਕ ਆ ਜਿਹੜੀ ਰੁਟੀਨ ਹੈ ਅੱਜ ਕੱਲ੍ਹ ਦੀ ਬਣੀ ਹੋਈ ਹੈ ਲੇਕਿਨ ਮੈਂ ਬੜੇ ਹੁਣ ਦੇ ਅੱਗੇ ਮੈਂ ਮਾਰਕੀਟ ਮਾਦਰਾਤ ਵੀ ਕੀਤੀ ਸੀ ਆਪਣੇ ਜਿਨ੍ਹਾਂ ਨੇ ਵਿਆਹ ਦੇ ਉੱਤੇ ਮਿਸਟੇਕ ਕੀਤੀ ਰੌਲਾ ਪਾਇਆ ਸੀ ਉਹਨਾਂ ਦੀ ਉਸ ਤੋਂ ਬਾਅਦ ਤੁਹਾਡੀ ਵੀ ਕਰਦਾ ਰਿਹਾ ਸੀ
ਤੇ ਉਸ ਵੀਡੀਓ ਤੇ ਦੇਖਦਿਆਂ ਹੋਇਆਂ ਤੁਸੀਂ ਸਾਰਾ ਕੁਝ ਦੇਖਦਿਆਂ ਹੋਇਆਂ ਵੀਡੀਓ ਜਿਹੜੀਆਂ ਬਣਾਈਆਂ ਮੇਰੇ ਪੁੱਤ ਉਹਨੂੰ ਜ਼ੋਰ ਨਾਲ ਵੇਖ ਜੇ ਮੈਂ ਗਲਤ ਤੁਹਾਡੇ ਖਿਲਾਫ ਬਣਾਇਆ ਤਾਂ ਮੈਂ ਉਹ ਕਹਿੰਦਾ ਵੀ ਅਰਸਲਾਨ ਨੇ ਮੇਰੀ ਧੀ ਨੂੰ ਖਾਣ ਨੂੰ ਨਹੀਂ ਦਿੱਤਾ ਅਰਸਲਾਨ ਨੇ ਮੇਰੀ ਧੀ ਨੂੰ ਮਾਰਿਆ ਅਰਸਲਾਨ ਨੇ ਮੇਰੀ ਧੀ ਨੂੰ ਧੱਕੇ ਦਿੱਤੇ ਅਰਸਲਾਨ ਦੀ ਅੰਮੀ ਨੇ ਮੇਰੀ ਧੀ ਨੂੰ ਮਾਰਿਆ ਅਰਸਲਾਨ ਦੇ ਅੱਬੂ ਨੇ ਮੇਰੀ ਧੀ ਨੂੰ ਮਾਰਿਆ ਮਰੀਅਮ ਦੇ ਸੁੱਸਰ ਸਸਰਾਲ ਵਾਲੇ ਨੇ ਮਾਰਿਆ ਯਾਰ ਮੈਂ ਇਸ ਚੀਜ਼ ਗੱਲ ਕੀਤੀ ਤਾਂ ਫਿਰ ਤਾਂ ਅਸੀਂ ਤੁਹਾਡੇ ਖਿਲਾਫ ਮੈਂ ਇੱਕ ਧੀ ਨਾਲ ਜ਼ੁਲਮ ਕੀਤਾ ਜ਼ੁਲਮ ਜਿਹੜਾ ਹੋਇਆ ਤੂੰ ਮੈਨੂੰ ਦੱਸ ਉੱਥੋਂ ਅੱਧੀ ਰਾਤ ਤੁਹਾਨੂੰ ਮੈਂ ਇੱਕ ਮੋਟਰਸਾਈਕਲ ਦੇ ਪੰਜ ਜੀ ਆਇਆ ਵੀਰਾਨ ਇਲਾਕਾ ਨੇਰੀ ਰਾਤ ਗੈਰ ਸੁੰਨਾ ਇਲਾਕੇ ਦੇ ਵਿੱਚੋਂ ਕੱਢਿਆ ਜਿਸ ਟਾਈਮ ਕੱਢਿਆ ਸਾਨੂੰ ਪਤਾ ਸੀ ਵੀ ਸਾਡੇ ਨਾਲ ਕੀ ਵਿਸ਼ੇ ਬਿਤਰੀ ਸੀ ਠੀਕ ਆ ਸਾਨੂੰ ਪਤਾ ਸੀ ਕਿ ਕਿਵੇਂ ਤੁਹਾਨੂੰ ਅਸੀਂ ਉੱਥੋਂ ਕੱਢਿਆ ਲੇਕਿਨ ਕਿਆ ਉਹ ਜ਼ਿਆਦਤੀ ਨਹੀਂ ਸੀ ਫਿਰ ਮਰੀਅਮ ਨਾਲ ਉਹ ਜ਼ੁਲਮ ਨਹੀਂ ਸੀ ਮਰੀਅਮ ਨਾਲ ਉਹ ਤੇਰੇ ਨਾਲ ਜ਼ੁਲਮ ਨਹੀਂ ਹੋਇਆ ਤੇਰੇ ਨਾਲ ਜ਼ਿਆਦਤੀ ਨਹੀਂ ਹੋਈ ਉਹ ਛੋਟੇ ਬੱਚੇ ਮਾਸੂਮ ਨਿੱਕੇ ਨਿੱਕੇ ਨੂੰ ਉੱਥੋਂ ਅੱਧੀ ਰਾਤ ਕੱਢਿਆ ਗਿਆ ਜ਼ੁਲਮ ਜ਼ਿਆਦਤੀ ਨਹੀਂ ਸੀ ਹੈਗੀ ਯਾਰ ਮੈਂ ਤਾਂ ਇਸ ਚੀਜ਼ ਨੂੰ ਸਮਝਦਾ ਕਿ ਮੈਂ ਬਹੁਤ ਵੱਡਾ ਜ਼ੁਲਮ ਲੇਕਿਨ ਮੈਂ ਉਸ ਚੀਜ਼ ਦੀ ਮਾਜ਼ਰਤ ਰੱਬ ਦੀ ਜ਼ਾਤ ਅੱਗੇ ਪਹਿਲੇ ਮੰਗੀ ਅੱਗੇ ਵੀ ਮੰਗਦਾ ਹੁਣੇ ਮੰਗਦਾ ਤੁਹਾਡੇ ਅੱਗੇ ਵੀ ਮਾਜ਼ਰਤ ਕਰਦਾ ਯਾਰ ਕਿ ਮੈਂ ਤੁਹਾਡੇ ਨਹੀਂ ਥੱਕ ਜਾ ਮੇਰੇ ਲੋ ਤੁਸੀਂ ਦੇਖੋ ਮੇਰੀ ਜਿਹੜੀ ਗੱਲ ਕਰ ਲਈ ਆ ਟਾਈਟਲ ਮੈਂ ਲਿਖਿਆ ਵਾ ਜੇਕਰ ਵੀਡੀਓ ਦੇਖੋ ਵੀਡੀਓ ਦੇ ਵਿੱਚ ਕੋਈ ਐਸੀ ਗੱਲ ਮੈਂ ਕੀਤੀ ਤਾਂ ਫਿਰ ਤਾਂ ਮੈਂ ਜ਼ੁਲਮਦਾਰ ਹਾਂ ਜਦੋਂ ਉਹਦੇ ਨਾਲ ਹੋਈ ਜ਼ਿਆਦਤੀ ਹੋਈ ਜ਼ੁਲਮ ਹੋਇਆ ਤਾਂ ਮੈਂ ਲਾ ਦਿੱਤਾ ਅਤੇ ਯਾਰ ਇੰਨਾ ਕੋਈ ਹਰਜ ਨਹੀਂ ਸੀ ਲੇਕਿਨ ਇਹਦਾ ਵਾਸਤੇ ਮੈਂ ਮਰੀਅਮ ਦਾ ਟਾਈਟਲ ਬਿਲਕੁਲ ਨਹੀਂ ਲਾਵਾਂਗਾ ਨਾ ਮੈਂ ਕੋਈ ਗੱਲ ਕਰਾਂਗਾ ਤੁਹਾਨੂੰ ਅੱਲਾਹ ਪਾਕ ਖੁਸ਼ ਰੱਖੇ ਘਰਾਂ 'ਚ ਭਾਗ ਲਾਵੇ ਦੇਖੋ ਜਦ ਤੱਕ ਉਹ ਮੇਰੇ ਘਰ ਸੀ ਮੇਰੀ ਸੀ ਮੈਂ ਇਹਦੀ ਕੇਅਰ ਕੀਤੀ ਲੇਕਿਨ ਅਲਹਮਦੁਲਿਲਾ ਅੱਜ ਵੀ ਕਰਾਂਗਾ ਕਰਦੇ ਹਾਂ ਲੇਕਿਨ ਹੁਣ ਜਿੰਨੀ ਤੇਰੀ ਆ ਉਹ ਤੂੰ ਸਾਡੇ ਨਾਲ ਜ਼ਿਆਦਾ ਤੇਰੀ ਇੱਜ਼ਤ ਆ ਤੂੰ ਉਹਨੂੰ ਭੁੱਖੀ ਰੱਖ ਮਿੱਸੀ ਦੇ ਨਾ ਦੇ ਉਹ ਤੇਰੀ ਜ਼ਿੰਮੇਦਾਰੀ ਆ ਉਹ ਤੇਰੇ ਹੱਕ 'ਚ ਆ ਹੁਣ ਇਹ ਜ਼ਿੰਮੇਦਾਰੀ ਹੈ ਤੇਰੀ ਠੀਕ ਆ ਮੈਨੂੰ ਕੋਈ ਟੈਨਸ਼ਨ ਨਹੀਂ ਆਏਗੀ ਤੁਹਾਨੂੰ ਜੋ ਹਾਂ ਜੇ ਮੈਂ ਤੁਹਾਡੇ ਖਿਲਾਫ਼ ਇੱਕ ਗੱਲ ਕਰਦਾ ਨਾ ਕਿ ਉਹ ਨਹੀਂ ਦਿੰਦੇ ਫਿਰ ਤੋਂ ਅੱਜ ਮੇਰੇ ਤੇ ਕੱਲ੍ਹ ਅਟੈਕ ਕਰਦਾ ਬਾਕੀ ਮੈਂ ਤੈਨੂੰ ਕਿ ਫਿਰ ਵੀ ਸਮਝਾਉਂਦਾ ਪਿਆ ਮੇਰਾ ਪੁੱਤ ਕਿ ਮੈਂ ਤੇਰੇ ਖਿਲਾਫ਼ ਤੇਰੀ ਫੈਮਿਲੀ ਦੇ ਖਿਲਾਫ਼ ਨਹੀਂ ਗੱਲ ਕੀਤੀ ਜਿਹੜੀ ਗੱਲ ਆ ਤੈਨੂੰ ਸਾਰਾ ਪਤਾ ਵਾ ਠੀਕ ਹੈ ਨਾ ਅਤੇ ਇਸ ਵਾਸਤੇ ਕਿ ਮੈਂ ਆਉਣ ਦਾ ਤੁਹਾਨੂੰ ਕਿਹਾ ਸੀ ਮਿਲ ਜਾਓ ਜੇ ਆਉਣ ਦੇ ਜ਼ਰੀਏ ਦੇ ਨਾਲ ਤੁਸੀਂ ਮੇਰੇ ਘਰ ਨਹੀਂ ਆਉਣ ਦੀ ਟਾਈਮ ਲੱਗਿਆ ਚਲੋ ਕੋਈ ਗੱਲ ਨਹੀਂ ਬਾਕੀ ਇਸ ਲਿਹਾਜ਼ ਦੇ ਆਉਂਗੇ ਜੇ ਤੁਸੀਂ ਵੀਡੀਓ ਬਣਾਤੀ ਵੀ ਨਹੀਂ ਜਾਣਾ ਮੈਂ ਅੱਜ ਤੋਂ ਬਾਅਦ ਇਹ ਵੀ ਨਹੀਂ ਕਹੂੰਗੀ ਮੈਨੂੰ ਆਉਣ ਕੇ ਮਿਲ ਜਾਓ ਮੈਂ ਮਜਬੂਰ ਸੀ ਮੈਂ ਗਲਤੀ ਕੀਤੀ ਆ ਮੈਂ ਗਲਤੀ ਕਰ ਬੈਠਾ ਮੈਨੂੰ ਰੱਬ ਦੀ ਜ਼ਾਤ ਕੋਲੋਂ ਵੀ ਮਾਫ਼ੀ ਮੰਗਦਾ ਮਾਫ਼ ਕਰ ਦੇਣਾ ਰੱਬ ਦੀ ਜ਼ਾਤ ਵੀ ਕਰ ਦੇ ਤੁਸੀਂ ਮੇਰਾ ਪੁੱਤ ਕਰ ਦੇਣਾ ਠੀਕ ਹੈ ਜੇ ਹੋ ਸਕੇ ਤੇ ਬੜਾ ਵਾਂ ਬੜੇ ਹੋਣ ਦੇ ਨਾਤੇ ਮੈਂ ਹੱਥ ਬੰਨਣਾ ਵਾਂ ਅਤੇ ਬਾਈ ਜ਼ੁਲਫ਼ਕਾਰ ਗੱਲ ਸੀ ਐਸ ਤੇ ਸਾਰੀ ਬਾਕੀ ਗੱਲਾਂ ਹੋਰ ਕਾਫ਼ੀ ਬਹੁਤ ਜ਼ਿਆਦਾ ਹੈਗੀਆਂ ਲੇਕਿਨ ਇਹਦੀ ਫਾਇਦਾ ਕੌਣੀ ਲੰਬੀਆਂ ਚੌੜੀਆਂ ਗੱਲਾਂ ਕਰਨਾ ਮੁਕਤਸਰ ਜੀ ਗੱਲ ਆ ਅਤੇ ਮੇਰੇ ਪੁੱਤ ਟੈਨਸ਼ਨ ਲਓ ਮੈਂ ਤੁਹਾਡੇ 'ਤੇ ਬਹੁਤ ਖੁਸ਼ ਹਾਂ ਕਿ ਤੁਹਾਡਾ ਦਿਲ ਜਿਸ ਟਾਈਮ ਉਹ ਦੁਖਿਆ ਨਾ ਉਹ ਦੇਖੋ ਜਿਵੇਂ ਅੱਜ ਅਸੀਂ ਸੜੇ ਨਾ ਉਸ ਦਿਨ ਤੋਂ ਬਾਅਦ ਧੀ ਪੁੱਤ ਨੂੰ ਕੱਢ ਕੇ ਤਾਂ ਤੁਹਾਡਾ ਵੀ ਦਿਲ ਸੀ ਤੂੰ ਵੀ ਪਰੇਸ਼ਾਨ ਆ ਮੈਨੂੰ ਪਤਾ ਵਾ ਤੂੰ ਵੀ ਤੇਰਾ ਵੀ ਦਿਲ ਦੁਖਿਆ ਪੂਰੀ ਬਰਾਦਰੀ ਦੇ ਵਿੱਚ ਇੱਕ ਬੰਦੇ ਨੂੰ ਉਠਾ ਕੇ ਘਲਾ ਦੇਣਾ ਬਹੁਤ ਔਖੀ ਗੱਲ ਹੈ ਲੇਕਿਨ ਮੈਂ ਬੇਬਸ ਸੀ ਮੈਂ ਗੰਨਾ ਵੇਲਣੇ ਦੇ ਵਿੱਚ ਦੇਖ ਬਾਹਰ ਹੁੰਦਾ ਨਾ ਉਹਦੀ ਕੋਈ ਗੱਲ ਹੋਰ ਹੁੰਦੀ ਜਿਹੜਾ ਗੰਨਾ ਵਿੱਚ ਦੇ ਕੇ ਵੇਲਣਾ ਚਲਾ ਦੇਣਾ ਜਦੋਂ ਘੁੰਮਦਾ ਨਾ ਤਾਂ ਵੇਲਣੇ ਦੇ ਵਿੱਚ ਗੰਨਾ ਲੰਘਦਾ ਨਾ ਮੈਂ ਪੀਸਿਆ ਸੀ ਉਸ ਟਾਈਮ ਮੈਂ ਇਹਦੇ ਕੋਲ ਹੋਰ ਕੁਛ ਨਹੀਂ ਬਸ ਚੱਲਦਾ ਅਤੇ ਮੈਂ ਇਹ ਗਲਤੀ ਸਮਝ ਲਓ ਮੇਰੀ ਜੋ ਵੀ ਹੈ ਮੈਂ ਗਲਤੀ ਕੀਤੀ ਹੈ ਇਹ ਸੀ ਮੇਰੀ ਗਲਤੀ ਇਸ ਵਜ੍ਹਾ ਤੋਂ ਮੈਂ ਵੀਡੀਓ ਪਾ ਕੇ ਟਾਈਟਲ 2 ਲਾ ਲਏ ਜਿਹੜੇ ਲਾ ਲਏ ਅਤੇ ਤੁਹਾਡੇ ਤੋਂ ਰਿਕੁਐਸਟ ਕੀਤੀ ਸੀ ਅੱਜ ਕੇ ਮਿਲ ਜਾਓ ਤੁਸੀਂ ਅੱਗੋਂ ਨਾ ਆਉਣਾ ਆਉਣਾ ਨਾ ਆਉਣਾ ਉਹ ਤੁਹਾਡੀ ਮਰਜ਼ੀ ਹੋਣਾ ਚਾਹੁੰਦਾ ਮੈਂ ਤੁਹਾਨੂੰ ਨਹੀਂ ਕਹਾਂਗਾ ਆਪਣੇ ਘਰ ਖੁਸ਼ ਰਹੋ ਬਾਦ ਰਹੋ ਸਾਡੀ ਦਿਲੋਂ ਦੁਆ ਕਰ ਮੇਰੀ ਧੀ ਨੂੰ ਮੇਰੇ ਪੁੱਤ ਨੂੰ ਅੱਲਾ ਤੱਤੀ ਹਵਾ ਨਾ ਲਾਵੇ ਮੇਰੇ ਦੋਤਿਆਂ ਨੂੰ ਦੋਤੀ ਨੂੰ ਅੱਲਾ ਤੱਤੀ ਹਵਾ ਨਾ ਲਾਵੇ ਤੇਰੀ ਅੰਮੀ ਨੂੰ ਅੱਲਾ ਪਾਕ ਤੇਰੇ ਅੱਬੂ ਨੂੰ ਅੱਲਾ ਪਾਕ ਤੇਰੀ ਪੂਰੀ ਫੈਮਿਲੀ ਅੱਲਾ ਪਾਕ ਤੰਦਰੁਸਤੀ ਸਿਹਤ ਦੇਵੇ ਬਾਕੀ ਦੁਆਵਾਂ ਹੀ ਕਰਦੇ ਯਾਰ ਜੇ ਕੋਈ ਮਿਸਟੇਕ ਹੋ ਗਈ ਆ ਤੇ ਸੌਰੀ ਜੇ ਬਾਕੀ ਬਾਈ ਜ਼ੁਲਫ਼ਕਾਰ ਅੱਜ ਤੁਹਾਨੂੰ ਮੈਂ ਚੀਜ਼ ਦਵਾ ਦਿਆ ਕਰਦੀ ਮੈਂ ਸ਼ਾਇਦ ਨਾ ਬਣਾਉਂਦਾ ਰਾਤੀ ਮੈਂ ਤੁਹਾਨੂੰ ਕਾਲਾਂ ਕੀਤੀਆਂ ਤੁਸੀਂ ਮੈਨੂੰ ਵਾਅਦਾ ਕੀਤਾ ਜਵਾਬ ਦੇਵਾਂਗਾ ਯਾਰ ਵੇਖ ਕੇ ਲੇਕਿਨ ਤੁਸੀਂ ਨਹੀਂ ਦਿੱਤੀਆਂ ਅਸਲ ਚੀਜ਼ ਆਇਆ ਵਾ ਬਾਈ ਜਾਨ ਵੀਡੀਓ ਅੱਜ ਤੁਹਾਨੂੰ ਮੈਂ ਫੋਨ 'ਤੇ ਵੀ ਕਹਿਤਾ ਸੀ ਮੈਂ ਹੁਣ ਵਾਅਦੇ ਵੀ ਕਹਿ ਰਿਹਾ ਵੀਡੀਓ 'ਚ ਕੁਛ ਨਹੀਂ ਹੈਗਾ ਐਵੇਂ ਕਿਸੇ ਦਾ ਮੈਨੂੰ ਥੰਬਨੇਲ ਦਾ ਬਹਾਨਾ ਮੰਨ ਗਿਆ ਵੀ ਥੰਬਨੇਲ ਆਉਂਦਾ ਜਾਂ ਤਾਂ ਮੈਂ ਥੰਬਨੇਲ ਦੇ ਵਿੱਚ ਸਲਾਨ ਦੇ ਘਰ ਅਤੇ ਫੈਮਿਲੀ 'ਚ ਭਾਈ ਦੇ ਬਾਰੇ ਭਰਜਾਈ ਦੇ ਬਾਰੇ ਅਸਲਾਂ ਦੇ ਬਾਰੇ ਧੀ ਦੇ ਬਾਰੇ ਪੁੱਤ ਦੇ ਦੋਹਤਿਆਂ ਦੇ ਬਾਰੇ ਕੋਈ ਗੱਲ ਕਰਦਾ ਨਾ ਫਿਰ ਤਾਂ ਹੱਕ ਸੀਗਾ ਕਿ ਗੱਲ ਕਰਕੇ ਟਾਈਟਲ ਗਲਤ ਲਾਤਾ ਬਾਕੀ ਮੈਂ ਭੈਣ ਭਾਈਆਂ ਨੂੰ ਵਾਅਦਾ ਕਰ ਦਿੰਦਾ ਬਿਲਕੁਲ ਖੁਸ਼ ਨੇ ਆਪਣੇ ਘਰ ਰਾਜ਼ੀ ਬਾਜ਼ੀ ਨੇ ਕੋਈ ਟੈਨਸ਼ਨ ਨਹੀਂ ਸਿਰਫ ਟੈਨਸ਼ਨ ਆਈ ਤੇ ਮੇਰੇ ਦੋਹਤਿਆਂ ਦੀ ਵਾਰ ਦਰਦ ਤਾਨਸ਼ ਦੀ ਅਤੇ ਨਾਇਆ ਉਹ ਤੰਦਰੁਸਤੀ ਅੱਲਾ ਪਾਕ ਦੇ ਉਹਨਾਂ ਵਾਸਤੇ ਦੁਆ ਕਰਨਾ ਉਹਦੇ ਦੀ ਪਰੇਸ਼ਾਨੀ ਬਾਕੀ ਸਭ ਖੈਰੀਅਤ ਅੱਲਾ ਅਲਹਮਦੁਲਿਲਾ ਅੱਲਾ ਦਾ ਸ਼ੁਕਰ ਅਸੀਂ ਅੱਲਾ ਨੂੰ ਹਾਜ਼ਰ ਨਾਜ਼ਰ ਕਰਕੇ ਯਾਦ ਕਰਕੇ ਕਹਿੰਦੇ ਹਾਂ ਕਿ ਅਸੀਂ ਬਿਲਕੁਲ ਖੁਸ਼ ਹਾਂ ਸਾਡੇ ਦਿਲ ਦੇ ਵਿੱਚ ਕੋਈ ਐਸੀ ਗੱਲ ਨਹੀਂ ਹੈਗੀ ਨਾਰਾਜ਼ਗੀ ਦੀ ਅਤੇ ਲੇਕਿਨ ਜੇ ਉਹਨਾਂ ਕੋਲ ਹੈਗੀ
तो जल्दी कर खत्म कर ठीक है ना। ते नाम आए तो बाद ऐसा वीडियो पानी सिर्फ एक बच्चे नु समझौता दिता वो तो तेरे भी दिल वा मैनू पता तेन दुख आया उस दिन ते दुख हैगा वा ये भुलना नहीं ते मैनू नहीं भुलना है सारी जिंदगी तेन कितों भुल सकता क्यों ये हो ही जाती है मैं बेबस सी। चलो खैर हो गया जो होगा वा कि धियां धियाणियां इदा नाल हुंदी होनी चाहीदी नहीं जो हो गई बाकी वो कहते ना जो मैं करनी हो जी मैं चीज़ कर जो मैं करा ना उन्हें मैं वैसी भरनी जैसी करनी वैसी भरनी कान भरना तू रब की जात जो किसी ने की जो आप ही भरता फिरेगा रब की जात छड़ दी अल्लाह जाने अल्लाह पाक की जात जाने जेड़ा गुनहगार होया उनकी सजा अल्लाह पाक की जात ने देनी है तू मैं दे नहीं सकते एक साड़ी अकीलेदारी हो जाती है असं उस दिन तो अल्लाह के जरिए छड़ दी वा अल्लाह पाक की जात बेहतर जान रही है। तो ठीक है जी ऐसी मेरी अज की वीडियो छोटी जी कोई किसी ने एक समझौता वा कि मैं किसी के नाल ज्यादती गुलाम नहीं किया तो एक नवी वीडियो अच्छी जी नाल हाजिर होवांगे अल्लाह हाफिज। अज तो बाद वीडियो भी ऐसी वैसी के बारे नहीं पावांगा ना पाउनी ना अगे ही पाई सी जे भी फोन भाई ने नहीं चक्कर जिस वे तो मैं पैगाम दे रहा लेकिन दूसरी गल ये कि मैं तुम फिर यही कहांगा जो दिल करता राह ये तुहाडा घर वा ठीक है तुम बेलौस बेधड़क हो गया सकते हैं तुहाडा घर तुम जाणो तुहाडा घर जाने साडा क्या पता जिंदगी का जी असं अगे इन्नी वड्डी गलती की रात दिन वही नहीं दिल चो निकलती हैगी जिंदगी का कोई पता नहीं किस मोड़ पर मुक जाना वा अपने हथी सारा कुछ तुम करना वा तू वा धी एक दिन पुत बनाया अगो तू जाने रब की जात जाने।